ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਸੁਮਿਤ ਖੰਨਾ। ਇੱਕ ਵਾਰ ਫਿਰ ਓਮ ਗਲੋਬਲ ਦੇ ਸੋਸ਼ਲ ਮੀਡੀਆ ਅਕਾਊਂਟ ਇੰਡੀਆ ਤੋਂ ਲਾਈਵ ਹੋਏ ਹਾਂ। ਅੱਜ ਦਾ ਟੋਪਿਕ ਜਾਂ ਅੱਜ ਦਾ ਰੀਜ਼ਨ ਲਾਈਵ ਹੋਣ ਦਾ, ਜਿਹੜਾ ਅੰਮ੍ਰਿਤਸਰ ਦੇ ਵਿੱਚ ਰਣਜੀਤ ਐਵੀਨਿਊ ਦੇ ਵਿੱਚ ਸੈਮੀਨਾਰ ਸੀਗਾ, ਆਸਟ੍ਰੇਲੀਆ ਮੈਗਾ ਸੈਮੀਨਾਰ ਸਟੂਡੈਂਟ ਵੀਜ਼ਾ, ਵਿਜ਼ਿਟਰ ਵੀਜ਼ਾ ਜਾਂ ਬਾਕੀ ਵੀਜ਼ਾਸ ਨੂੰ ਲੈ ਕੇ, ਉਹਦਾ ਕੁਛ ਅਪਡੇਟ ਦੇਵਾਂਗੇ, ਕੁਛ ਪ੍ਰੋਫਾਈਲਸ ਡਿਸਕਸ ਕਰਾਂਗੇ। ਕਿੱਦਾਂ ਦੀ ਪ੍ਰੋਫਾਈਲਸ ਅੱਜ ਸਾਨੂੰ ਮਿਲਣ ਆਈਆਂ ਜਾਂ ਕੀ ਮੇਨ ਕੁਸ਼ਚਨਸ ਸੀਗੇ ਕਲਾਇੰਟਸ ਦੇ, ਜਾਂ ਜਿਹੜੇ ਰਿਫਿਊਜ਼ਲ ਵਾਲੇ ਕੇਸਿਸ ਆਏ ਸੀ, ਕੀ ਉਹਨਾਂ ਦੇ ਮੇਨ ਰੀਜ਼ਨ ਸੀਗੇ ਰਿਫਿਊਜ਼ਲ ਵਾਲੇ। ਸਭ ਤੋਂ ਪਹਿਲਾਂ ਦੱਸੀਏ, ਇੱਕ ਜੀ ਟੀ ਈ ਨੂੰ ਲੈ ਕੇ ਇੱਕ ਮਿਥ ਹੈ, ਇੱਕ ਡਰ ਹੈ ਸਟੂਡੈਂਟਸ ਦੇ ਵਿੱਚ, ਉਹਨਾਂ ਦੇ ਪੇਰੈਂਟਸ ਲਈ, ਕਿ ਜੀ ਟੀ ਈ ਕਲੀਅਰ ਨਹੀਂ ਹੋਏਗਾ ਜਾਂ ਜੀ ਟੀ ਈ ਸਾਡਾ ਕਲੀਅਰ ਨਹੀਂ ਹੁੰਦਾ, ਜਾਂ ਸਾਨੂੰ ਸ਼ੋਰ ਨਹੀਂ ਹੈਗਾ ਕਿ ਜੀ ਟੀ ਈ ਕੀ ਹੈਗਾ ਅਤੇ ਇਹਨੂੰ ਆਪਾਂ ਕਿੱਦਾਂ ਕਲੀਅਰ ਕਰ ਸਕਦੇ ਹਾਂ। ਜਾਂ ਜ਼ਿਆਦਾਤਰ ਜਿਹੜੀ ਰਿਫਿਊਜ਼ਲ ਸੀਗੀ, ਬਹੁਤ ਸਾਰੇ ਰਿਫਿਊਜ਼ਲ ਵਾਲੇ ਕੇਸਿਸ ਆਏ, ਜਿਹੜੀ ਕਿ ਚੰਗੀ ਭਲੀ ਪ੍ਰੋਫਾਈਲ ਜਿਹਨੂੰ ਕਹਿ ਸਕਦੇ ਹਾਂ ਕਿ ਈਜ਼ੀਲੀ ਉਹਨਾਂ ਦਾ ਸਟੂਡੈਂਟ ਵੀਜ਼ਾ ਲਿੱਤਾ ਜਾ ਸਕਦਾ ਸੀਗਾ, ਬਟ ਏਜੰਟ ਦੀ ਜੀ ਟੀ ਈ ਦੇ ਵਿੱਚ ਕੁਛ ਗਲਤੀਆਂ ਕਰਕੇ, ਐੱਸ ਓ ਪੀ ਦੇ ਵਿੱਚ ਕੁਛ ਗਲਤੀਆਂ ਕਰਕੇ ਉਹਨਾਂ ਦੀ ਵੀਜ਼ਾ ਰਿਫਿਊਜ਼ਲ ਸੀਗੀ। ਜੀ ਟੀ ਈ ਇੱਕ ਵਾਰ ਫਿਰ ਦੱਸ ਦਿਓ, ਦੁਬਾਰਾ ਤੋਂ ਦੱਸ ਦਈਏ, ਜੈਨੂਇਨ ਟੈਂਪਰਰੀ ਐਂਟਰੈਂਟ ਕ੍ਰਾਈਟੀਰੀਆ। ਜਿਵੇਂ ਹੱਥ ਦੀਆਂ ਪੰਜੋ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਉਹ ਤਾਂ ਸੇਮ ਜੀ ਟੀ ਈ ਕ੍ਰਾਈਟੀਰੀਆ ਜਾਂ ਸੇਮ ਜੀ ਟੀ ਈ ਫੋਰਮੈਟ ਹਰ ਸਟੂਡੈਂਟ ਲਈ ਐਪਲੀਕੇਬਲ ਨਹੀਂ ਹੁੰਦਾ। ਜੀ ਟੀ ਈ ਮੀਟ ਕਰਨ ਲਈ ਸਭ ਤੋਂ ਪਹਿਲਾਂ ਇੱਕ ਯੂਨੀਵਰਸਿਟੀ ਦਾ ਕ੍ਰਾਈਟੀਰੀਆ ਮੀਟ ਕਰਨਾ ਹੁੰਦਾ, ਹਰ ਯੂਨੀਵਰਸਿਟੀ ਨੇ ਆਪਣਾ ਅੱਡ ਅੱਡ ਤੋਂ ਕ੍ਰਾਈਟੀਰੀਆ ਰੱਖਿਆ ਹੋਇਆ। ਇਹਦੇ ਤੋਂ ਇਲਾਵਾ ਡਿਪਾਰਟਮੈਂਟ ਦੇ ਆਪਣੇ ਕ੍ਰਾਈਟੀਰੀਆਜ਼ ਨੇ ਜਿਹੜੇ ਮੀਟ ਕਰਨੇ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੇ। ਇੱਕ ਜੀ ਟੀ ਈ ਕ੍ਰਾਈਟੀਰੀਆ ਜਦੋਂ ਤੁਸੀਂ ਮੀਟ ਕਰਦੇ ਹੋ ਆਪਣੇ ਸਟੂਡੈਂਟ ਵੀਜ਼ਾ ਐਪਲੀਕੇਸ਼ਨ ਲਈ, ਉਹਦੇ ਨਾਲ ਹੀ ਤੁਹਾਡੀ ਐਪਲੀਕੇਸ਼ਨ ਦਾ ਜਿਹੜਾ ਸਕਸੈਸਫੁਲ ਆਊਟਕਮ ਜਿਹੜਾ ਤੁਸੀਂ ਚਾਹੁੰਦੇ ਹੋ ਉਹ ਮਿਲਦਾ। ਇੰਸਟੀਟਿਊਟ ਚੂਜ਼ ਕਰਨਾ, ਕਿਹੜੇ ਯੂਨੀਵਰਸਿਟੀ ਜਾ ਰਹੇ ਹੋ, ਉਸ ਯੂਨੀਵਰਸਿਟੀ ਦਾ ਕੀ ਲੈਵਲ ਹੈ, ਕੀ ਤੁਹਾਡੀ ਪੜ੍ਹਾਈ ਪਾਸਟ ਦੇ ਵਿੱਚ ਸੀ, ਅਤੇ ਜਿਹੜਾ ਕੋਰਸ ਤੁਸੀਂ ਚੂਜ਼ ਕੀਤਾ ਉਹਦੀ ਕੀ ਰੈਲੇਵੈਂਸੀ ਬਣਦੀ ਹੈ। ਬਹੁਤ ਅਹਿਮ ਚੀਜ਼ਾਂ ਹੈ ਜਿਹੜੀ ਸਟੂਡੈਂਟਸ ਲਈ ਡਿਸਾਈਡ ਕਰਨੀਆਂ ਇੰਪੋਰਟੈਂਟ ਨੇ, ਜਾਂ ਸਟੂਡੈਂਟਸ ਦੇ ਪੇਰੈਂਟਸ ਲਈ। ਜਦੋਂ ਵੀ ਕਿਸੇ ਏਜੰਟ ਨੂੰ ਤੁਸੀਂ ਆਪਣੇ ਡਾਕੂਮੈਂਟਸ ਦਿੰਦੇ ਹੋ ਆਪਣੀ ਵੀਜ਼ਾ ਪ੍ਰੋਸੈਸਿੰਗ ਲਈ, ਉਹਨਾਂ ਨੂੰ ਡਾਕੂਮੈਂਟਸ ਜਮ੍ਹਾਂ ਕਰਾਉਂਦੇ ਹੋ, ਤੁਸੀਂ ਉਹਨਾਂ ਦੇ ਹੱਥ ਇੱਕ ਫਿਊਚਰ ਦੇ ਰਹੇ ਹੋ ਆਪਣਾ ਫਿਊਚਰ, ਜਿਹੜਾ ਤੁਸੀਂ ਬਹੁਤ ਜ਼ਿਆਦਾ ਇਨਵੈਸਟਮੈਂਟ ਕਰਕੇ ਉਸ ਕੰਟਰੀ ਜਾ ਕੇ ਪੜ੍ਹਨਾ ਚਾਹੁੰਦੇ ਹੋ ਅਤੇ ਸੈਟਲ ਹੋਣਾ ਚਾਹੁੰਦੇ ਹੋ, ਨਾ ਕਿ ਇੱਕ ਏਜੰਟ ਦੀ ਇੱਕ ਸਮਾਲ ਛੋਟੀ ਮਿਸਟੇਕ ਕਰਕੇ ਆਪਣੇ ਪ੍ਰੋਫਾਈਲ 'ਤੇ ਜਾਂ ਆਪਣੇ ਪਾਸਪੋਰਟ 'ਤੇ ਉਸ ਕੰਟਰੀ ਦਾ ਰਿਫਿਊਜ਼ਲ ਲੈਣਾ ਚਾਹੁੰਦੇ ਹੋ। ਇੱਕ ਵੰਸ ਇਨ ਲਾਈਫ ਟਾਈਮ ਓਪਰਚੁਨਿਟੀ ਹੁੰਦੀ ਹੈ ਕਿ ਅਸੀਂ ਕਿਸੇ ਕੰਟਰੀ ਦਾ ਵੀਜ਼ਾ ਲਈਏ ਅਤੇ ਉੱਥੇ ਜਾ ਕੇ ਪੜ੍ਹਾਈ ਕਰੀਏ, ਅਤੇ ਉਹਦੇ ਤੋਂ ਬਾਅਦ ਉੱਥੇ ਤਾਂ ਸਾਡਾ ਪੀ ਆਰ ਦਾ ਪਾਥਵੇ ਖੁੱਲ੍ਹੇ। ਅਤੇ ਇਸ ਲਈ ਜਦੋਂ ਵੀ ਤੁਸੀਂ ਕੋਈ ਏਜੰਟ ਚੂਜ਼ ਕਰਦੇ ਹੋ, ਬਹੁਤ ਇੰਪੋਰਟੈਂਟ ਹੈ ਕਿ ਤੁਸੀਂ ਇਹ ਦੇਖੋ ਉਹ ਏਜੰਟ ਨੂੰ ਕੀ ਐਕਸਪੀਰੀਅੰਸ ਹੈ ਉਸ ਕੰਟਰੀ ਦੇ, ਉਸ ਸਪੈਸੀਫਿਕ ਵੀਜ਼ਾ ਦੇ ਜਿਹੜਾ ਤੁਸੀਂ ਲੈਣਾ ਚਾਹੁੰਦੇ ਹੋ, ਕੀ ਉਸ ਏਜੰਟ ਨੇ ਵੀਜ਼ਾਜ਼ ਲਗਵਾਏ ਹੈ, ਨਾ ਕਿ ਉਹ ਏਜੰਟ ਉਹ ਹੈ ਜਿਹੜਾ ਕਿ ਸਾਰੇ ਪੈਸੇ ਵੀਜ਼ਾ ਲੈਣ ਤੋਂ ਬਾਅਦ ਕਰ ਰਿਹਾ, ਬਟ ਇੱਕ ਛੋਟੇ ਫਾਇਦੇ ਲਈ ਫੰਡ ਦੇ ਨਾਮ 'ਤੇ ਜਾਂ ਜੀ ਟੀ ਈ ਦੇ ਨਾਮ 'ਤੇ ਤੁਹਾਡੇ ਤੋਂ ਐਕਸਟਰਾ ਕਮਾਈ ਕਰ ਰਿਹਾ, ਤਾਂ ਉਸ ਤੋਂ ਬਾਅਦ ਤੁਹਾਨੂੰ ਰਿਫਿਊਜ਼ਲ ਦੇ ਰਿਹਾ। ਇੱਕ ਕੈਲਕੂਲੇਟਿਵ ਡਿਸੀਜ਼ਨ ਹੈ ਜਿਹੜਾ ਤੁਸੀਂ ਲੈਣਾ ਹੈ ਉਸ ਏਜੰਟ ਦੀ ਕੈਪੇਬਿਲਿਟੀ ਸਮਝਣ ਤੋਂ ਬਾਅਦ, ਆਪਣੀ ਆਪਸ਼ਨਸ ਸਮਝਣ ਤੋਂ ਬਾਅਦ, ਅਤੇ ਇਹ ਵੀ ਸਮਝਣ ਤੋਂ ਬਾਅਦ ਕਿ ਕਿਸ ਤਰ੍ਹਾਂ ਤੁਹਾਡਾ ਸਟੂਡੈਂਟ ਵੀਜ਼ਾ ਅਪਲਾਈ ਕੀਤਾ ਜਾਏਗਾ ਅਤੇ ਕਿਸ ਕੈਟੇਗਰੀ ਅੰਡਰ ਜਾਂ ਕਿਸ ਕ੍ਰਾਈਟੀਰੀਆ ਅੰਡਰ ਤੁਹਾਨੂੰ ਇੱਕ ਸਕਸੈਸਫੁਲ ਆਊਟਕਮ ਦਿੱਤਾ ਜਾਏਗਾ। ਇਹਦੇ ਤੋਂ ਇਲਾਵਾ ਬਹੁਤ ਸਾਰੇ ਵਿਜ਼ਿਟਰ ਵੀਜ਼ਾ ਲੈ ਕੇ ਵੀ ਕੁਸ਼ਚਨ ਸੀਗੇ, ਜਾਂ ਕਈਆਂ ਦਾ ਇਹ ਕਹਿਣਾ ਸੀਗਾ ਕਿ ਸਾਨੂੰ ਪਤਾ ਲੱਗਿਆ ਜੀ ਆਪਾਂ ਟਰੈਵਲ ਹਿਸਟਰੀ ਬਣਾਈਏ ਤਾਂ ਵੀਜ਼ਾ ਬੜਾ ਸੌਖਾ ਮਿਲ ਜਾਂਦਾ, ਅਤੇ ਅਸੀਂ ਥਾਈਲੈਂਡ ਜਾਂ ਇੰਡੋਨੇਸ਼ੀਆ ਵਰਗੀ ਕੰਟਰੀਜ਼ ਵਿਜ਼ਿਟ ਕਰਨਾ ਚਾਹੁੰਦੇ ਹਾਂ। ਜਦੋਂ ਆਸਟ੍ਰੇਲੀਆ ਨੇ ਤੁਹਾਨੂੰ ਵਿਜ਼ਿਟਰ ਵੀਜ਼ਾ ਦੇਣਾ ਹੈ, ਉਹਨਾਂ ਲਈ ਇਹ ਮੈਟਰ ਨਹੀਂ ਕਰਦਾ ਕਿ ਤੁਹਾਡਾ ਥਾਈਲੈਂਡ ਜਾਂ ਇੰਡੋਨੇਸ਼ੀਆ ਦਾ ਵੀਜ਼ਾ ਲੱਗਾ ਜਾਂ ਉੱਥੇ ਦੀ ਤੁਹਾਡੀ ਟਰੈਵਲ ਹਿਸਟਰੀ ਹੈ, ਬਿਕੋਜ਼ ਉਹ ਕੰਟਰੀਜ਼ ਨੇ ਜਿੱਥੇ ਔਨ ਅਰਾਈਵਲ ਵੀਜ਼ਾ ਮਿਲਦੇ ਇੰਡੀਅਨ ਪਾਸਪੋਰਟ ਹੋਲਡਰਸ ਨੂੰ, ਬਹੁਤ ਜ਼ਿਆਦਾ ਅਹਿਮੀਅਤ ਨਹੀਂ ਦਿੱਤੀ ਜਾਂਦੀ। ਬਟ ਟਰੈਵਲ ਹਿਸਟਰੀ ਤੋਂ ਇਲਾਵਾ ਤੁਹਾਡੇ ਇਕਨੋਮਿਕ ਟਾਈਜ਼, ਤੁਹਾਡੇ ਫਾਈਨੈਂਸ਼ੀਅਲ ਟਾਈਜ਼, ਤੁਹਾਡੇ ਪਰਸਨਲ ਟਾਈਜ਼ ਕੀ ਨੇ ਆਪਣੀ ਕੰਟਰੀ ਦੇ ਨਾਲ, ਕਿ ਇੱਕ ਵਿਜ਼ਿਟਰ ਵੀਜ਼ਾ ਮਿਲਣ ਤੋਂ ਬਾਅਦ ਤੁਸੀਂ ਆਪਣੀ ਕੰਟਰੀ ਵਾਪਸ ਆਉਂਗੇ। ਸਟੂਡੈਂਟਸ ਦੇ ਬਹੁਤ ਜ਼ਿਆਦਾ ਕੁਸ਼ਚਨ ਸੀਗੇ ਗੈਪ ਨੂੰ ਲੈ ਕੇ, ਜਾਂ ਕੁਸ਼ਚਨ ਸੀਗੇ ਕਿ ਅਸੀਂ ਆਪਣੇ ਸਪਾਊਸ ਨੂੰ ਆਪਣੇ ਨਾਲ ਲੈ ਕੇ ਜਾ ਸਕਦੇ ਕਿ ਨਹੀਂ ਲੈ ਕੇ ਜਾ ਸਕਦੇ।
ਬਹੁਤ ਸਾਰੇ ਸਿਨਾਰੀਓਜ਼ ਦੇ ਵਿੱਚ ਇਹ ਐਡਵਾਈਸ ਦਿੱਤਾ ਜਾਂਦਾ ਏਜੰਟਸ ਵੱਲੋਂ ਕਿ ਤੁਸੀਂ ਆਪਣਾ ਇਕੱਲਾ ਵੀਜ਼ਾ ਅਪਲਾਈ ਕਰੋ ਅਤੇ 6 ਮਹੀਨੇ ਬਾਅਦ ਤੁਹਾਡੇ ਸਪਾਊਸ ਦਾ ਵੀ ਅਸੀਂ ਸਟੂਡੈਂਟ ਵੀਜ਼ਾ ਲਵਾ ਕੇ ਭੇਜਾਂਗੇ। ਜੇ ਤੁਸੀਂ ਆਸਟ੍ਰੇਲੀਆ ਦੇ ਵਿੱਚ ਸਬਸੀਕੁਐਂਟ ਸਪਾਊਸ ਵੀਜ਼ਾ ਜਾਂ ਸਬਸੀਕੁਐਂਟ ਸਟੂਡੈਂਟ ਵੀਜ਼ਾ ਦਾ ਸਕਸੈਸ ਰੇਟ ਦੇਖੋ ਪਿਛਲੇ 2-2.5 ਜਾਂ 3 ਸਾਲਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਰਿਫਿਊਜ਼ਲਸ ਨੇ, ਰਿਸ਼ਤੇ ਟੁੱਟਦੇ ਦੇਖੇ ਹੈ ਕਿ ਜੀ ਇੱਕ ਐਪਲੀਕੈਂਟ ਆਸਟ੍ਰੇਲੀਆ ਬੈਠਾ ਅਤੇ ਉਹਦਾ ਸਪਾਊਸ ਹਸਬੈਂਡ ਜਾਂ ਵਾਈਫ ਇੰਡੀਆ ਬੈਠੇ ਹੈ ਬਿਕੋਜ਼ ਉਹਨਾਂ ਦਾ ਸਟੂਡੈਂਟ ਵੀਜ਼ਾ ਨਹੀਂ ਅਪਰੂਵ ਹੋ ਰਿਹਾ ਅਤੇ ਡਿਪਾਰਟਮੈਂਟ ਨੇ ਇਹ ਕਹਿ ਕੇ ਵੀਜ਼ਾ ਰਿਫਿਊਜ਼ ਕੀਤਾ ਕਿ ਸਾਨੂੰ ਲੱਗਦਾ ਕਿ ਵਿਆਹ ਤੁਸੀਂ ਇਸ ਲਈ ਕਰਾਇਆ ਕਿਉਂਕਿ ਤੁਹਾਡਾ ਮੋਟਿਵ ਹੀ ਆਸਟ੍ਰੇਲੀਆ ਸੈਟਲ ਹੋਣ ਦਾ ਸੀ। ਇਹਨਾਂ ਸਿਨਾਰੀਓਜ਼ ਦੇ ਵਿੱਚ ਜੇ ਤੁਹਾਨੂੰ ਸਪਾਊਸ ਨਾਲ ਲੈ ਕੇ ਜਾਣ ਦੀ ਓਪਰਚੁਨਿਟੀ ਮਿਲਦੀ ਹੈ ਦੈਨ ਵਾਈ ਨੋਟ ਯੂਟੀਲਾਈਜ਼ ਦੈਟ ਓਪਰਚੁਨਿਟੀ ਅਤੇ ਆਪਣੇ ਸਪਾਊਸ ਦੇ ਨਾਲ ਤੁਸੀਂ ਆਸਟ੍ਰੇਲੀਆ ਜਾ ਕੇ ਪੜ੍ਹਾਈ ਕਰ ਸਕਦੇ। ਬਹੁਤ ਸਾਰੇ ਕੁਐਸਚਨ ਹੈ, ਬਹੁਤ ਸਾਰੀ ਸਟਰੀਟ ਮਿਥ ਨੇ ਜਿਹੜੇ ਸਟੂਡੈਂਟਸ ਨੂੰ ਮਿਲੇ ਨੇ ਬਿਕੋਜ਼ ਉਹ ਅਲੱਗ ਅਲੱਗ ਏਜੰਟਸ ਕੋ ਵਿਜ਼ਿਟ ਕੀਤੇ ਨੇ ਜਾਂ ਉਹਨਾਂ ਦੋਸਤਾਂ ਨੇ ਉਹਨਾਂ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਸਲਾਹਾਂ ਦਿੱਤੀਆਂ ਜੋ ਉਹਨਾਂ ਨੇ ਦੇਖਿਆ। ਪਰ ਜਦੋਂ ਤੁਸੀਂ ਇੱਕ ਪ੍ਰੋਫੈਸ਼ਨਲ ਕੋਲ ਜਾਂਦੇ ਹੋ ਤੁਹਾਨੂੰ ਸਹੀ ਸਲਾਹ ਮਿਲਦੀ ਹੈ, ਸਹੀ ਕ੍ਰਾਈਟੀਰੀਆ ਦੱਸਿਆ ਜਾਂਦਾ, ਸਹੀ ਤਰੀਕੇ ਨਾਲ ਸਮਝਾਇਆ ਜਾਂਦਾ ਕਿ ਕਿੱਦਾਂ ਦੀ ਪ੍ਰੋਫਾਈਲਸ ਦੇ ਵੀਜ਼ਾਸ ਆਉਂਦੇ ਹੈ ਅਤੇ ਕੀ ਤੁਹਾਡੀ ਆਪਸ਼ਨਸ ਬਣਦੀ ਹੈ। ਓਮ ਗਲੋਬਲ ਦੇ ਅੰਮ੍ਰਿਤਸਰ ਸੈਮੀਨਾਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵਿਜ਼ਿਟ ਕੀਤਾ, ਕਾਫੀ ਸਾਰੇ ਲੋਕਾਂ ਨੂੰ ਨਹੀਂ ਮਿਲ ਹੋਇਆ ਬਿਕੋਜ਼ ਆਫ ਪ੍ਰਾਇਰ ਅਪੁਆਇੰਟਮੈਂਟ ਨਹੀਂ ਸੀ। ਬਟ ਜੇ ਤੁਸੀਂ ਅੰਮ੍ਰਿਤਸਰ ਆਫਿਸ ਅੱਜ ਵਿਜ਼ਿਟ ਕੀਤਾ ਅਤੇ ਨਹੀਂ ਮਿਲ ਪਾਏ ਫੋਰ ਐਨੀ ਰੀਜ਼ਨ, ਤੁਸੀਂ ਸਾਡੇ ਜਲੰਧਰ ਆਫਿਸ ਕੱਲ ਵਿਜ਼ਿਟ ਕਰ ਸਕਦੇ ਹੋ ਜਿਹੜਾ ਕਿ ਰੈਜ਼ੀਡੈਂਸੀ ਹੋਟਲ ਦੇ ਸਾਹਮਣੇ ਹੈ, ਬੱਸ ਸਟੈਂਡ ਦੇ ਸਾਹਮਣੇ। ਅਪੁਆਇੰਟਮੈਂਟ ਨਹੀਂ ਹੈ ਤਾਂ ਤੁਸੀਂ ਵਾਕ ਇਨ ਕਰ ਸਕਦੇ ਹੋ। ਜੇ ਕੱਲ੍ਹ ਦੇ ਦਿਨ ਵੀ ਤੁਸੀਂ ਨਹੀਂ ਮਿਲ ਪਾਉਂਦੇ ਜਾਂ ਨਹੀਂ ਵਿਜ਼ਿਟ ਕਰ ਪਾ ਰਹੇ, ਉਹ ਤੋਂ ਬਾਅਦ ਚੰਡੀਗੜ੍ਹ ਦੇ ਵਿੱਚ ਸਾਡਾ ਸੈਮੀਨਾਰ ਹੋਣ ਜਾ ਰਿਹਾ 11 ਤਰੀਕ ਨੂੰ ਅਤੇ 12 ਤਰੀਕ ਨੂੰ ਬਠਿੰਡਾ ਸੈਮੀਨਾਰ ਹੋਣ ਜਾ ਰਿਹਾ। ਅਤੇ ਤੁਹਾਡੇ ਕੋਈ ਸਪੈਸੀਫਿਕ ਕੁਐਸਚਨਸ ਵੀ ਨੇ ਤੁਸੀਂ ਇਸ ਵੀਡੀਓ ਦੇ ਥੱਲੇ ਕਮੈਂਟ ਕਰ ਸਕਦੇ ਹੋ ਅਤੇ ਉਹ ਸਾਰੀ ਕੁਰੀਜ਼ ਦਾ ਕੋਸ਼ਿਸ਼ ਕਰਾਂਗੇ ਜਵਾਬ ਦੇਈਏ। ਜਾਂ ਤੁਸੀਂ ਆਪਣੀ ਸੈਮੀਨਾਰ 'ਤੇ ਵਿਜ਼ਿਟ ਕਰਕੇ ਆਪਣੇ ਡਾਕੂਮੈਂਟਸ ਦੇ ਨਾਲ ਆਪਣੇ ਪੇਰੈਂਟਸ ਦੇ ਨਾਲ ਔਨ ਦਾ ਸਪੋਟ ਆਪਣੀ ਅਸੈਸਮੈਂਟ ਕਰਾ ਸਕਦੇ। ਇਜਾਜ਼ਤ ਲੈਂਦੇ ਹਾਂ ਜੀ, ਧੰਨਵਾਦ।